ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ। ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ, ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ TV ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ
ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ, ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ, ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ TV ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ
ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ TV ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ
ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ TV ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ
ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ TV ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ।
ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ TV ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ
ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ, ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ TV ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ
ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ, ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ TV ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ
ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ, ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ
ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ, ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ
ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ TV ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ
ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ TV ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ।
ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ ਟਰੱਕਾਂ ਚੋਂ ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਮਾਨ ਸਾਹਿਬ ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ
24 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ। ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ। ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ, ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ TV ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ। ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ, ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ। ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ?
ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ
ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ।
ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ ਟਰੱਕਾਂ 'ਚੋਂ ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ। ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ। ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ। ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ। ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ
ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ ਟਰੱਕਾਂ 'ਚੋਂ ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ। ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ, ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ। ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ, ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ। ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ ਟਰੱਕਾਂ 'ਚੋਂ ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ,
ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ। ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ, ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ। ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ, ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ
ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੂੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੂੰਡਾਂ ਦੀ ਖੱਖਰ ਨੂੰ ਛੇੜ ਦਿਓਗੇ
ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ। ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਬਹਿ ਗਏ ਸੀ ਧੁੱਪਿਆ ਕੇ ਜੀ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ। ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ, ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ। ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ, ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ। ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ
ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ। ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਬਹਿ ਗਏ ਸੀ ਧੁੱਪਿਆ ਕੇ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ
ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ, ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ?
ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ, ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ?
ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ, ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ?
ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਬਹਿ ਗਏ ਸੀ ਧੁੱਪਿਆ ਕੇ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇੱਥੇ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ, ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ?
ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਬਹਿ ਗਏ ਸੀ ਧੁੱਪਿਆ ਕੇ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ, ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ, ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰ? ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਗਾ, ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ,
ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ, ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ?
ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ, ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ, ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ, ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ
ਵਿਚਾਰ ਚਰਚਾ ਸੀ ਉਹ ਕਰ ਰਹੇ ਸੀ ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਅਯੋਧਿਆ ਦੇ ਵਿੱਚ ਰਾਮ ਮੰਦਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਰ ਬਣਾਇਆ ਜਾਵੇ। ਮੰਦਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਮਾਨ ਸਾਹਿਬ ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਮਾਨ ਸਾਹਿਬ ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਮਾਨ ਸਾਹਿਬ ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਮਾਨ ਸਾਹਿਬ ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਅਯੋਧਿਆ ਦੇ ਵਿੱਚ ਰਾਮ ਮੰਦਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਰ ਬਣਾਇਆ ਜਾਵੇ। ਮੰਦਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ, ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ, ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਿਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰਾ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਹੁਣ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸੰਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ ਚੋਂ, ਟਰੱਕਾਂ ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾ ਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਬੀ ਜੀ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ, ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ, ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ, ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੀਪੀ ਜੀ। ਮਾਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਹੁਣ ਹੋ ਤਾਂ ਗਿਆ ਇਹ। ਮਾਨ ਸਾਹਿਬ ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ, ਉੱਥੇ ਜਿਹੜੀ ਪਰੇਡ ਹੋਣੀ ਆ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ ਤੇ ਸ਼ਾਇਦ ਕਿਸੇ ਨਾ ਕਿਸੇ ਤੇ ਗੋਲੀ ਚਲਾ ਦੇਣ। ਜਿਵੇਂ ਮਿਸਰ ਦਾ ਪ੍ਰੈਜ਼ੀਡੈਂਟ ਸਦਾਤ ਉਹ ਵੀ ਮਿਲਟਰੀ ਪਰੇਡ ਕਰਾ ਰਿਹਾ ਸੀਗਾ, ਤੇ ਇਸੇ ਤਰ੍ਹਾਂ ਜਦੋਂ ਮਿਲਟਰੀ ਦੀ ਪਰੇਡ ਜਾਰੀ ਸੀ ਵਿੱਚੋਂ ਬੰਦੇ ਨਿਕਲੇ ਟੈਂਕਾਂ 'ਚੋਂ, ਟਰੱਕਾਂ 'ਚੋਂ, ਤੇ ਉਹਨੂੰ ਮਾਰਤਾ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਦੇ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਹੈ। ਇਹਨਾਂ ਨੂੰ ਪਤਾ ਹੈ ਕਿ ਸਿੱਖ ਕਿਵੇਂ ਨਾ ਕਿਵੇਂ ਇਹ ਪੈਣਗੇ ਜ਼ਰੂਰ। ਭਾਈ ਜੇ ਭੁੰਡਾਂ ਦੀ ਖੱਖਰ ਨੂੰ ਛੇੜ ਦਿਓਗੇ ਤਾਂ ਫਿਰ ਅਕਲ ਤਾਂ ਹੋਣੀ ਚਾਹੀਦੀ ਹੈ ਕਿ ਇਹਨੂੰ ਨਹੀਂ ਛੇੜਨਾ ਚਾਹੀਦਾ ਜੀ। ਜੇ ਇਹਨਾਂ ਨੇ ਪਤਾ ਹੀ ਨਹੀਂ ਸਿੱਖਾਂ ਦਾ ਤੇ ਫਿਰ ਕਿਉਂ ਮਰਵਾਉਣੇ ਸ਼ੁਰੂ ਕਰਤੇ ਬਾਹਰਲੇ ਮੁਲਕਾਂ 'ਚ? ਹੁਣ ਡਰੀ ਜਾਂਦੇ ਆ। ਜਿਵੇਂ ਇੱਕ ਜ਼ਿਮੀਂਦਾਰ ਨੂੰ ਬਾਣੀਏ ਨੇ ਨੱਪ ਲਿਆ ਸੀਗਾ ਤੇ ਉੱਤੇ ਪਿਆ ਰੋਈ ਜਾਂਦਾ ਸੀਗਾ। ਕਿਸੇ ਨੇ ਪੁੱਛਿਆ ਤੂੰ ਤਾਂ ਇਹਨੂੰ ਨੱਪਿਆ ਹੋਇਆ, ਤੂੰ ਕਿਉਂ ਰੋਈ ਜਾਂਦਾ? ਉਹ ਬਾਣੀਆਂ ਦਾ ਪੁੱਤ ਕਹਿੰਦਾ ਜਦੋਂ ਇਹ ਉੱਠ ਪਿਆ ਤੇ ਮੈਨੂੰ ਕੁੱਟੂਗਾ ਤਾਂ ਮੈਂ ਰੋਂਦਾ। ਚਲੋ ਮਾਨ ਸਾਹਿਬ ਇੱਕ 22 ਤਰੀਕ ਨੂੰ ਜਿਹੜਾ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਹੈਗਾ। ਬਾਬਾ ਜੀ ਤੁਸੀਂ ਫੇਰ ਫਰੀ ਜਾਂਦੇ ਹੋ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਇਹ ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫੇਰ ਮੰਦਿਰ ਬਣਾਇਆ ਜਾਵੇ। ਮੰਦਿਰ ਜੇ ਬਣਾਉਣਾ ਹੈਗਾ ਤਾਂ ਜ਼ਰੂਰ ਬਣਾਉਣ, ਸਾਰੇ ਉਹਨਾਂ ਦੇ ਨਾਲ ਲੱਗਣਗੇ, ਪਰ ਕਿਸੇ ਦੇ ਮਸੀਤ, ਗਿਰਜਾਘਰ, ਗੁਰਦੁਆਰੇ ਨੂੰ ਢਾਹ ਕੇ ਉਹਦੇ ਉੱਤੇ ਮੰਦਿਰ ਬਣਾਉਣਾ ਤੇ ਕੌਮ ਨੂੰ ਚੜਾਉਣਾ, ਇਹਦਾ ਸਿੱਟਾ ਬਹੁਤ ਮਾੜਾ ਨਿਕਲੂਗਾ। 2024 ਦੀ ਇਲੈਕਸ਼ਨ ਪੂਰੇ ਇਸ ਵਾਰ ਫੇਰ ਜ਼ੋਰ ਸ਼ੋਰ ਦੇ ਨਾਲ ਤੁਹਾਡੀਆਂ ਤਿਆਰੀਆਂ ਨੇ? ਹਾਂ ਬਿਲਕੁਲ, ਜੇ ਤੁਹਾਡੀ ਤਿਆਰੀ ਹੈ ਸਾਡੀ ਇਮਦਾਦ ਕਰਨ ਨੂੰ ਫਿਰ ਸਾਡੀ ਤਿਆਰੀ ਫੁੱਲ ਹੈ ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਜਿਹੜੀ ਕਿ ਵਿਚਾਰ ਚਰਚਾ ਸੀ ਉਹ ਕਰ ਰਹੇ ਸੀ, ਤਾਂ ਇਹਨਾਂ ਨੇ ਜੋ ਵਿਚਾਰ ਚਰਚਾ ਕੀਤੀ ਹੈ ਉਹ ਵਿਚਾਰ ਚਰਚਾ
ਦੇ ਵਿੱਚ ਕਾਫੀ ਜਿਹੜੇ ਕਿ ਖੁਲਾਸੇ ਨੇ ਅਹਿਮ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਦੀ ਧਾਰਮਿਕ ਜਗ੍ਹਾ ਨੂੰ ਨੱਪ ਕੇ ਉਸ ਦੇ ਉੱਪਰ ਹੋਰ ਜਿਹੜਾ ਕਿ ਧਾਰਮਿਕ ਸਥਾਨ ਬਣਾਉਣਾ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਅਜਿਹਾ ਕਹਿਣਾ ਸਾਂਸਦ ਸਿਮਰਨਜੀਤ ਸਿੰਘ ਮਾਨ ਦਾ। ਤੁਸੀਂ ਜੁੜੇ ਰਹਿਣਾ ਨਿਊਜ਼ ਟੀਵੀ ਦੇ ਨਾਲ। ਮਾਨ ਸਾਹਿਬ, ਕਿਵੇਂ ਦੇਖਦੇ ਹੋ 26 ਜਨਵਰੀ 2024 ਦੇ ਵਿੱਚ ਜਿਹੜੀ ਕਿ ਪੰਜਾਬ ਦੀ ਝਲਕੀ ਆ ਉਹ ਨਹੀਂ ਦਿਖਾਈ ਜਾਣੀ? ਇਹ ਡਰਦੇ ਹੈ ਕਿ ਉਹ ਜਿਹੜੀ ਗੱਡਾ ਹੋਊਗਾ ਉਹਦੇ ਵਿੱਚ ਸਿੱਖ ਲੁਕੇ ਹੋਣਗੇ। ਇਹ ਹੁਣ ਸਿੱਖਾਂ ਦੇ ਉੱਤੇ ਪੂਰਾ ਸ਼ੱਕ ਕਰ ਰਹੇ ਹੈ, ਜਦ ਕਿ ਕੈਨੇਡਾ, ਵਲੈਤ, ਪਾਕਿਸਤਾਨ, ਹਰਿਆਣਾ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜੋ ਉਦਘਾਟਨ ਕੀਤਾ ਜਾਣਾਗਾ ਉਸ ਨੂੰ ਲੈ ਕੇ ਵੀ ਕਾਫੀ ਚਰਚਾਵਾਂ ਨੇ ਦੇਸ਼ ਵਿਦੇਸ਼ ਦੇ ਵਿੱਚ। ਚੰਗਾ ਨਹੀਂ ਕੀਤਾ ਕਿ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ ਤੇ ਉਹਦੇ ਉੱਤੇ ਫਿਰ ਮੰਦਿਰ ਬਣਾਇਆ ਜਾਵੇ। ਸੇਵਾ ਸਿੰਘ ਠੀਕਰੀਵਾਲ ਦੀ ਅੱਜ ਜੋ ਵਰਸੀ ਸੀ ਉੱਥੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਕਿ ਪਹੁੰਚੀਆਂ ਨੇ ਨਜ਼ਰ ਆ ਰਹੀਆਂ ਨੇ। ਜਿਵੇਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਦੇ ਨਾਲ ਜਿਹੜੀ ਕਿ ਗੱਲਬਾਤ ਆ ਉਹ ਹੋ ਸਕੇ, ਪਰ ਅੱਜ ਹੁਣ ਜਿਹੜੀ ਕਿ ਤੁਹਾਨੂੰ ਅਸੀਂ ਤਸਵੀਰ ਇਹ ਸਾਂਝੀ ਕਰਾਂਗੇ ਉਹ ਤਸਵੀਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਹਲਕੇ ਤੋਂ MP ਦੀ ਚੋਣ ਲੜਦੇ ਨੇ, ਬਾਈ ਇਲੈਕਸ਼ਨ ਜਿੱਤਦੇ ਨੇ, ਤਾਂ ਉਹਨਾਂ ਦੇ ਕਾਫੀ ਜਿਹੜੇ ਕਿ ਪ੍ਰਚਾਰ ਜਾਂ ਵਿਚਾਰ ਦੀ ਗੱਲ ਕਰ ਲਈਏ ਬਾਕੀ ਲੀਡਰਾਂ ਨਾਲੋਂ ਵੱਖਰੇ ਹੁੰਦੇ ਨੇ। ਬੇਸ਼ੱਕ ਉਹ 26 ਜਨਵਰੀ ਨੂੰ ਪੰਜਾਬ ਦੀ ਝਲਕੀ ਨੂੰ ਲੈ ਕੇ ਗੱਲ ਕੀਤੀ ਜਾਵੇ, ਬੇਸ਼ੱਕ ਉਹ ਪੰਜਾਬ ਦੀ ਹੋਰ ਜਿਹੜੀ ਕਿ ਰਾਜਨੀਤਿਕ ਧਿਰ ਆ ਉਸ ਨੂੰ ਲੈ ਕੇ ਗੱਲ ਕੀਤੀ ਜਾਵੇ, ਤਾਂ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ।